ਨੂੰ ਗਲੋਬਲ ਪੰਜਾਬ ਚੈਨਲ ਤੇ ਵੀ ਦੇਖ ਰਹੇ ਹੋ। ਇਸ ਤੋਂ ਇਲਾਵਾ ਗਲੋਬਲ ਪੰਜਾਬ ਚੈਨਲ ਅਤੇ ਚੈਨਲ ਪੰਜਾਬੀ ਦੇ ਫੇਸਬੁੱਕ ਪੇਜ ਤੇ ਵੀ ਸਾਨੂੰ ਦੇਖ ਸਕਦੇ ਹੋ। ਦੋਸਤੋ, ਕਈ ਵਾਰ ਅਸੀਂ ਸੋਚਦੇ ਹਾਂ ਕਿ ਦੇਸ਼ ਬਦਲਣ ਦੇ ਨਾਲ ਸਾਡੇ ਜਿਹੜੇ ਹਾਲਾਤ ਉਹ ਵੀ ਬਦਲ ਜਾਣਗੇ, ਪਰ ਸਾਡਾ ਮੰਨਣਾ ਇਹ ਹੈ ਕਿ ਹਾਲਾਤਾਂ ਨੂੰ ਬਦਲਣ ਦੀ ਬਜਾਏ ਅਗਰ ਅਸੀਂ ਆਪਣੇ ਖਿਆਲਾਤ ਬਦਲ ਲਈਏ ਤਾਂ ਸ਼ਾਇਦ ਬਿਹਤਰ ਹੋਵੇਗਾ। ਇਸੇ ਹੀ ਵਿਸ਼ੇ ਦੇ ਉੱਪਰ ਚਰਚਾ ਕਰਨ ਦੇ ਲਈ ਅੱਜ ਖਾਸ ਤੌਰ 'ਤੇ ਪਾਕਿਸਤਾਨ ਤੋਂ ਪਹੁੰਚੇ ਡਾਕਟਰ ਮੋਇਜ਼ ਹੁਸੈਨ ਜੀ ਇਸ ਵਿਸ਼ੇ ਦੇ ਉੱਪਰ ਚਰਚਾ ਕਰਨਗੇ, ਅਤੇ ਨਾਲ ਦੀ ਨਾਲ ਬੈਠੇ ਨੇ ਕਮਰ ਫੈਜ਼ ਜੀ, ਜੋ ਕਿ ਇੱਥੇ ਹੀ ਰਹਿ ਕੇ ਇਸ ਮਾਨਸਿਕ ਤਣਾਅ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ ਉਸ ਉੱਪਰ ਕੰਮ ਕਰਦੇ ਨੇ। ਜੇ ਇੱਕ ਮੈਂ ਸਪੈਸੀਫਿਕ ਨਾਮ ਲਵਾਂ ਤਾਂ ਮਾਇੰਡ ਪਾਵਰ ਦੇ ਉੱਪਰ ਡਾਕਟਰ ਮੋਇਜ਼ ਹੁਸੈਨ ਕੰਮ ਕਰ ਰਹੇ ਨੇ ਅਤੇ ਕਮਰ ਫੈਜ਼ ਜੀ ਇਹਨਾਂ ਦੇ ਸਟੂਡੈਂਟ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡੇ ਦੋਨਾਂ ਦਾ। ਥੈਂਕ ਯੂ, ਥੈਂਕ ਯੂ। ਡਾਕਟਰ ਮੋਇਜ਼ ਹੁਸੈਨ, ਆਪਨੇ ਜੋ ਬਤਾਇਆ ਕਿ ਜੋ ਮਾਇੰਡ ਪਾਵਰ ਹੈ, ਇਹ ਕੈਸੀ ਟੈਕਨੀਕ ਹੈ ਔਰ ਇਹ ਕੈਸੇ ਕੰਮ ਕਰਦੀ ਹੈ? ਇੱਕ ਤੋਂ ਤਮਾਮ ਦੇਖਣੇ ਵਾਲੇ ਕੋ ਆਦਾਬ, ਸਤਿ ਸ੍ਰੀ ਅਕਾਲ ਔਰ ਨਮਸਕਾਰ ਜੀ। ਦੇਖੇ, ਹਮਾਰੇ ਮਾਇੰਡ ਕੇ ਦੋ ਹਿੱਸੇ, ਟੂ ਪਾਰਟਸ ਆਫ ਦ ਮਾਇੰਡ ਜੀ। ਇੱਕ ਹਮ ਕਹਤੇ ਕੌਨਸ਼ੀਅਸ ਮਾਇੰਡ ਔਰ ਇੱਕ ਹਮ ਕਹਤੇ ਸਬ ਕੌਨਸ਼ੀਅਸ ਮਾਇੰਡ ਜੀ। ਕੌਨਸ਼ੀਅਸ ਕਾ ਮਤਲਬ ਹੈ ਮੈਂ ਆਪਸੇ ਬਾਤ ਕਰ ਰਹਾ ਹੂੰ, ਮੈਂ ਕੌਨਸ਼ੀਅਸ ਹੂੰ, ਮੈਂ ਬੇਦਾਰ ਹਾਂ, ਮੈਂ ਜਾਗ ਰਹਾ ਹੂੰ, ਮੈਂ ਕਾਮ ਕਰ ਰਹਾ ਹੂੰ, ਮੈਂ ਸਾਈਕਲ ਚਲਾ ਰਹਾ ਹੂੰ, ਮੈਂ ਗਾੜੀ ਚਲਾ ਰਹਾ ਹੂੰ, ਆਈ ਐਮ ਅਵੇਕ ਜੀ। ਰਾਤ ਕੋ ਜਬ ਹਮ ਸੋਤੇ ਹੈ ਨੀਂਦ ਮੈਂ, ਹਮਾਰਾ ਕੌਨਸ਼ੀਅਸ ਮਾਇੰਡ ਸੋ ਜਾਤਾ ਹੈ, ਮਗਰ ਹਮਾਰਾ ਜੋ ਸਬ ਕੌਨਸ਼ੀਅਸ ਹੈ ਵੋ 24 ਆਵਰਸ ਅਲਰਟ ਰਹਿਤਾ ਹੈ, ਬੇਦਾਰ ਰਹਿਤਾ ਹੈ ਜੀ। ਇਸਕੇ ਅੰਦਰ ਪਾਵਰ ਹੋਤਾ ਹੈ ਜਿਸਕੋ ਹਮ ਮਾਇੰਡ ਪਾਵਰ ਕਹਤੇ ਹੈ। ਇਸ ਪਾਵਰ ਕੋ ਕੈਸੇ ਇਸਤੇਮਾਲ, ਕੈਸੇ ਕੰਟਰੋਲ ਕਰਨਾ ਕਹਤੇ, ਕਾਬੂ ਕਰਨਾ ਉਸਕੋ, ਔਰ ਫਿਰ ਕੈਸੇ ਕੰਟਰੋਲ ਕਰਕੇ ਇਸਕੋ ਯੂਜ਼ ਕਰਨਾ, ਪੈਸੇ ਦਾ ਪ੍ਰੋਬਲਮ ਹੋ, ਬੱਚਾ ਬਾਤ ਨਹੀਂ ਮਾਨ ਰਹਾ, ਬੀਵੀ ਔਰ ਸ਼ੋਹਰ ਮੇਂ ਘਰ ਮੇਂ ਲੜਾਈ ਹੈ, ਜੋਬ ਅੱਛੀ ਨਹੀਂ ਮਿਲ ਰਹੀ, ਹੈਲਥ ਅੱਛੀ ਨਹੀਂ ਹੈ, ਗੁੱਸਾ ਬਹੁਤ ਆ ਰਹਾ ਹੈ, ਹਰ ਬਾਤ ਤੇ ਪਰੇਸ਼ਾਨ ਹੋ ਜਾਣਾ ਹੈ, ਕੋਈ ਤਰੱਕੀ ਨਹੀਂ ਹੋ ਰਹੀ ਇਨਸਾਨ ਕੀ, ਤੋ ਇਹ ਜੋ ਸਬ ਕੌਨਸ਼ੀਅਸ ਮਾਇੰਡ ਕੀ ਤਾਕਤ ਹੈ ਜੋ ਕੁਦਰਤ ਨੇ ਦੀ ਹੈ ਹਮ ਸਭ ਮੈਂ, ਆਪ ਸਭ ਮੈਂ, ਵੋ ਇਟਸ ਲਾਈਕ ਅ ਸੋਈ ਵੀ ਹੈ, ਇਟਸ ਸਲੀਪਿੰਗ ਦੈਟ ਪਾਵਰ। ਅਗਰ ਉਸਕੋ ਹਮ ਜਗਾ ਦੇ ਔਰ ਕੰਟਰੋਲ ਕਰ ਦੇ ਔਰ ਜਿਸ ਡਾਇਰੈਕਸ਼ਨ ਮੈਂ ਹਮ ਚਾਹਤੇ ਹੈ ਕਿ ਮੁਝੇ ਯੇ ਕਾਮ ਕਰਨਾ ਹੈ, ਮੁਝੇ ਵਜ਼ਨ ਕਮ ਕਰਨਾ ਹੈ ਯਾ ਮੁਝੇ ਯੇ ਕਾਮ ਕਰਨਾ ਹੈ, ਹੈਲਥ ਕਾ, ਬਿਜ਼ਨਸ ਕਾ, ਜੋ ਵੀ ਹੈ, ਇਟ ਇਜ਼ ਲਾਈਕ ਅ ਮਿਰੇਕਲ, ਇਹ ਇੱਕ ਜਾਦੂ ਕੀ ਤਰ੍ਹਾਂ ਕਾਮ ਕਰਤੀ ਹੈ ਔਰ ਆ ਫਿਊ ਡੇਜ਼ ਮੇਂ ਆਪਕੋ ਲਗਤਾ ਹੈ ਕਿ ਜੀ ਹੋ ਰਹਾ ਹੈ ਮੇਰੇ ਸਾਹਮਣੇ ਜੀ ਜੀ। ਤੋ ਜਿਸ ਤਰ੍ਹਾਂ ਆਪਕੋ ਅਗਰ ਫੋਰ ਐਗਜ਼ਾਮਪਲ ਇੱਕ ਕਿਸਾਨ ਹੈ ਵੋ ਸਮਝਤਾ ਹੈ ਇਸ ਚੀਜ਼ ਕੋ ਕਿ ਜਬ ਜ਼ਮੀਨ ਜ਼ਰਖੇਜ਼ ਹੋ ਔਰ ਉਸਮੇ ਆਪ ਬੀਜ ਡਾਲੋ, ਪਾਣੀ ਡਾਲੋ, ਖਾਦ ਡਾਲੋ, ਤੋ ਪੌਦਾ ਤੋ ਆਨਾ ਹੀ ਆਨਾ ਹੈ ਜੀ। ਤੋ ਇਸੀ ਤਰ੍ਹਾਂ ਯੇ ਜੋ ਸਬ ਕੌਨਸ਼ੀਅਸ ਮਾਇੰਡ ਕੀ ਪਾਵਰ ਹੈ ਉਸਮੇ ਆਪ ਆਪਣੀ ਸੋਚ ਕਾ, ਆਪਣੀ ਖਿਆਲ ਕਾ, ਆਪਣਾ ਯਕੀਨ ਕਾ, ਫੇਥ ਕਾ, ਵਿਸ਼ਵਾਸ ਕਾ, ਜਬ ਆਪ ਬੀਜ ਬੋਤੇ ਹੈ ਤੋ ਵੋ ਆਪਕੋ ਪੌਦਾ ਮਿਲਤਾ ਹੀ ਮਿਲਤਾ ਹੈ ਜੀ ਜੀ। ਤੋ ਯੇ ਇਸਕਾ ਪੂਰਾ ਮੈਕੇਨਿਜ਼ਮ ਹੈ ਜੋ ਯੇ ਹਮ ਸਿਖਾਤੇ ਹੈਂ, ਕਈ ਦੇਸ਼ੋ ਮੇਂ ਸਿਖਾਤੇ ਹੈਂ, ਇੰਡੀਆ ਮੇਂ ਵੀ ਕਈ ਪ੍ਰੋਗਰਾਮਸ ਕੀ, ਅਮਰੀਕਾ ਕੀਆ, ਆਸਟ੍ਰੀਆ, ਸਵਿਟਜ਼ਰਲੈਂਡ, ਜਰਮਨੀ ਜੀ, ਅਭੀ ਹਮ ਫਰਾਂਸ ਮੇਂ ਥੇ ਵਹਾਂ ਹਮਨੇ ਕੀਆ, ਫਿਰ ਫਾਰ ਈਸਟ ਮੇਂ ਕੀਆ, ਮਿਡਲ ਈਸਟ ਮੇਂ, ਦੁਬਈ ਮੇਂ ਕਰਤੇ ਹੈਂ, ਤੋ 40 ਸਾਲ ਹੋ ਗਏ ਜੀ ਇਸਕੋ ਕਰਤੇ ਕਰਤੇ ਜੀ। ਫੈਜ਼ ਸਾਹਿਬ, ਆਪ ਇਧਰ ਕੈਨੇਡਾ ਮੇਂ ਹੀ ਰਹਿ ਰਹੇ ਹੋ ਰਹੀ ਜੀ, ਤੋ ਆਪਕਾ ਯਹਾਂ ਪੇ ਕਿਆ ਕਾਮ ਹੈ ਔਰ ਡਾਕਟਰ ਸਾਹਿਬ ਸੇ ਆਪਕਾ ਕੈਸੇ ਰਾਬਤਾ ਹੁਆ? ਮੈਂ ਮੁਝੇ ਕੈਨੇਡਾ ਆਏ 15 ਸਾਲ ਹੋ ਗਏ ਔਰ ਡਾਕਟਰ ਸਾਹਿਬ ਸੇ ਜੁੜੇ ਮੇਰਾ ਖਿਆਲ ਹੈ 22 ਸਾਲ ਹੋ ਗਏ 1995 ਸੇ ਜੀ। ਤੋ ਯਹਾਂ ਪਰ ਤੋ ਮੈਂ ਤਰਜਮਾਨ ਕੀ ਹੈਸੀਅਤ ਸੇ ਕਾਮ ਕਰਤੀ ਹੂੰ ਕੋਰਟਸ ਮੇਂ ਔਰ ਬਾਰਡਰ ਸਰਵਿਸਿਸ ਕੇ ਸਾਥ, ਪੁਲਿਸ ਕੇ ਸਾਥ, ਪੰਜਾਬੀ, ਉਰਦੂ, ਹਿੰਦੀ ਮੇਂ ਜਹਾਂ ਜ਼ਰੂਰਤ ਹੋਤੀ ਹੈ ਜ਼ਬਾਨ ਕੋ ਅੰਗਰੇਜ਼ੀ ਮੇਂ ਤਰਜਮਾ ਕਰਨੇ ਕੀ, ਥੋੜੀ ਸੀ ਪੰਜਾਬੀ ਬੋਲੇ ਤਾਂ ਅੱਛਾ ਲੱਗੇਗਾ, ਮਜ਼ਾ ਹੀ ਕੁਛ ਹੋਵੇ ਉਸਦਾ, ਜਿਹੜਾ ਅਨੁਵਾਦ ਕਰਕੇ ਵੀ ਤੁਸੀਂ ਉਹਨਾਂ ਨੂੰ ਦੱਸ। ਹਾਂਜੀ ਜੀ ਜੀ। ਤੇ ਜਿਹੜਾ ਗੱਲ ਇਹ ਹੋ ਰਹੀ ਸੀ ਕਿ ਜਿਹੜਾ ਰਾਬਤਾ ਤੁਹਾਡਾ ਹੋਇਆ ਕਿ ਤੁਸੀਂ ਪਾਕਿਸਤਾਨ ਤੋਂ ਹੀ, ਮਤਲਬ ਇਹਨਾਂ ਦੇ? ਹਾਂਜੀ, ਪਾਕਿਸਤਾਨ ਤੋਂ ਹੀ। ਮੈਂ ਵੀ ਹਰ ਕਿਸੇ ਵੀ ਇਨਸਾਨ ਦੇ ਜੀਵਨ ਦੇ ਵਿੱਚ ਕੋਈ ਘਟਨਾ ਹੋ ਸਕਦੀ ਹੈ ਜੀ ਜੀ, ਤੇ ਉਸੇ ਤਰ੍ਹਾਂ ਮੇਰੇ ਨਾਲ ਵੀ ਹੋਇਆ 1995-1994 ਦੇ ਵਿੱਚ, ਤੇ ਮੈਂ ਬੜੀ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸ਼ਿਕਾਰ ਸੀਗੀ।
ਤੇ ਉਦੋਂ ਫਿਰ ਮੈਂ ਲੱਭ ਰਹੀ ਸੀਗੀ ਕਿ ਕਿਧਰੋਂ ਕੋਈ ਕੋਈ ਨਾ ਕੋਈ ਸਿਰਾ ਮਿਲੇ, ਕਿਧਰੇ ਨਾ ਕਿਧਰੇ ਕੋਈ ਨਾ ਕੋਈ ਬੰਦਾ ਏਦਾਂ ਦਾ ਹੋਵੇ ਜਿਹੜਾ ਮੈਨੂੰ ਵੀ ਕੋਈ ਰਾਤ ਤਕਾਏ ਜੀ। ਤੇ ਫਿਰ ਮੈਨੂੰ ਮਿਲੇ ਡਾਕਟਰ ਸਾਹਿਬ ਜੀ, ਔਰ ਡਾਕਟਰ ਸਾਹਿਬ ਨੇ ਫਿਰ ਜਿੱਦਾਂ ਉਹਨਾਂ ਨੇ ਦੱਸਿਆ ਜੀਵਨ ਬਦਲ ਦਿੱਤਾ ਮੇਰਾ। ਜਿਹੜਾ ਇਹ ਕਹਿ ਸਕਦੇ ਹਾਂ ਕਿ ਵੀ ਇੱਕ ਹਨੇਰੇ ਖੂਹ ਦੇ ਵਿੱਚੋਂ ਕੱਢ ਕੇ ਤੁਹਾਨੂੰ ਇੱਕ ਚਾਨਣ ਦੀ ਕਿਰਨ ਦਿਖਾਈ ਡਾਕਟਰ। ਹਾਂਜੀ ਬਿਲਕੁਲ। ਤਾਂ ਉਸ ਟਾਈਮ ਤੋਂ ਹੀ ਤੁਸੀਂ ਇਹਨਾਂ ਦੇ ਨਾਲ? ਉਹਨਾਂ ਦੇ ਨਾਲ ਜੀ। ਤੇ ਫਿਰ ਤੁਸੀਂ ਹੁਣ ਡਾਕਟਰ ਸਾਹਿਬ ਲਈ ਇੱਥੇ ਕੀ ਕੰਮ ਕਰ ਰਹੇ ਹੋ? ਮਤਲਬ ਇੱਥੇ ਜੀ ਮੈਂ ਤੇ ਡਾਕਟਰ ਸਾਹਿਬ ਪੂਰੀ ਦੁਨੀਆ ਦੇ ਵਿੱਚ ਜਾ ਕਿਤੇ ਆਪਣਾ ਜਿਹੜੀ ਹੈ ਉਹ ਲੋਕਾਂ ਨੂੰ ਜਾਣਕਾਰੀ ਦੇ ਰਹੇ ਸਨ, ਲੋਕਾਂ ਨੂੰ ਟ੍ਰੇਨਿੰਗ ਦੇ ਰਹੇ ਸਨ, ਤੇ ਮੈਂ ਇਹਨਾਂ ਨੂੰ ਕਹਿ ਰਹੀ ਹਾਂ 2004 ਤੋਂ ਜਦੋਂ ਮੈਂ ਆਈ ਸੀਗੀ ਉਦੋਂ ਹੀ ਕਹਿ ਕੇ ਆਈ ਸੀਗੀ ਕਿ ਤੁਸੀਂ ਕਦੀ ਆਉਣਾ ਜੀ। ਮੈਂ ਕਹਿੰਦੀ ਰਹੀ ਇਹਨਾਂ ਦੇ ਕੋਲ ਟਾਈਮ ਹੀ ਨਹੀਂ ਸੀ। ਹੁਣ 2014 2015 ਦੇ ਵਿੱਚ ਇਹਨਾਂ ਨੇ ਸੋਚਿਆ ਥੋੜ੍ਹਾ ਜਿਹਾ ਤੇ ਰੱਬ ਨੇ ਕਰਮ ਕੀਤਾ ਤੇ ਆ ਗਏ ਹੁਣ ਤੇ ਹੁਣ ਇੱਥੇ ਆਏ ਨੇ ਤੇ ਲੋਕਾਂ ਦੇ ਵਿੱਚ ਜਿੱਦਾਂ ਲਾਈਕ ਜਿਹੜੇ ਇੱਥੇ ਸਾਡੇ ਸਟੂਡੈਂਟ ਹੈ ਨੇ ਉਹਨਾਂ ਨੂੰ ਦੱਸਿਆ ਮੈਂ, ਔਰ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ, ਅਸੀਂ ਦੱਸ ਰਹੇ ਹਾਂ ਕਿ ਡਾਕਟਰ ਸਾਹਿਬ ਇੱਥੇ ਹੈ ਨੇ ਜੀ ਜੀ। ਤੇ ਇਹਨਾਂ ਦੇ ਸਟੂਡੈਂਟ ਅਮਰੀਕਾ ਤੋਂ, ਵੈਨਕੂਵਰ ਤੋਂ, ਐਡਮਿੰਟਨ ਤੋਂ, ਟੋਰੋਂਟੋ ਤੋਂ ਉਹ ਆਏ ਸੀਗੇ ਕੈਨੇਡਾ ਵੇਖਣ ਵਾਸਤੇ ਤੇ ਅਸੀਂ ਸਾਰਿਆਂ ਨੇ ਉਹਨਾਂ ਨੂੰ ਜੱਫਾ ਮਾਰ ਲਿਆ। ਅਗਰ ਦਰਸ਼ਕੋ ਕਿਸੇ ਕਿਸਮ ਦਾ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੋਵੇ ਤਾਂ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਸਟੂਡੀਓ ਦੇ ਵਿੱਚ। ਸਟੂਡੀਓ ਦੇ ਨੰਬਰ ਸਕਰੀਨ ਦੇ ਥੱਲੇ ਜਿਹੜੇ ਚੱਲ ਰਹੇ ਨੇ। ਕਿਸੇ ਕਿਸਮ ਦਾ ਕੋਈ ਮਾਨਸਿਕ ਤਣਾਅ ਬਾਰੇ ਸਵਾਲ ਹੋਵੇ ਤਾਂ ਡਾਕਟਰ ਮੋਇਜ਼ ਹੁਸੈਨ ਨਾਲ ਤੁਸੀਂ ਸਿੱਧਾ ਰਾਬਤਾ ਕਰ ਸਕਦੇ ਹੋ। ਹਾਂਜੀ, ਅੱਜ ਲਾਈਵ ਆਉਣ ਦਾ ਕਾਰਨ ਵੀ ਇਹੀ ਸੀਗਾ ਕਿ ਲੋਕਾਂ ਨੂੰ ਵੀ ਪਤਾ ਲੱਗੇ, ਉਹ ਸਵਾਲ ਪੁੱਛਣ ਤੇ ਡਾਕਟਰ ਸਾਹਿਬ ਜਿਹੜਾ ਉਹਨਾਂ ਨੂੰ ਉਹਨਾਂ ਦਾ ਹੱਲ ਦੱਸਣ। ਜੀ ਜੀ ਜੀ। ਸੋ ਡਾਕਟਰ ਸਾਹਿਬ, ਜੋ ਆਪਨੇ ਬਤਾਇਆ ਕਿ ਜੋ ਮਾਇੰਡ ਪਾਵਰ ਹੋਤੀ ਹੈ, ਮਾਇੰਡ ਪਾਵਰ ਕੀ ਟੈਕਨੀਕ ਆਪਨੇ ਮਤਲਬ ਜੋ ਕੈਸੇ ਉਸਕੋ ਡਿਸਕਵਰ ਕੀਆ? ਦੇਖੀਏ, ਮੇਰੇ ਹੁਆ ਤੋ ਯੇ ਸਭਸੇ ਪਹਿਲੇ ਕਿ ਮੈਂ ਜਬ 16 ਈਅਰਸ ਕਾ ਥਾ ਤੋ ਬੜਾ ਹਾਈਪਰ ਬੱਚਾ ਥਾ, ADHD ਚਾਈਲਡ ਥਾ ਜੀ, ਐਂਗਰੀ ਬੱਚਾ, ਵਾਇਲੈਂਟ ਬੱਚਾ, ਮਾਰਦਾਰ, ਕੁੱਟਣਾ ਸਭ ਨੂੰ। ਅੱਛਾ, ਆਪਕੋ ਵੀ ਪਹਿਲੇ ਬਹੁਤ ਜ਼ਿਆਦਾ ਮਤਲਬ ਗੁੱਸਾ ਆਤਾ ਥਾ ਜੀ। ਤੋ ਇੱਕ ਸਾਹਿਬ ਮਿਲੇ, ਮੇਰੇ ਪਹਿਲਾ ਗੁਰੂ ਜੀ ਥਾ, ਵੋ ਮੁੰਬਈ ਸੇ ਥਾ, ਸ਼੍ਰੀ ਯੋਗੇਂਦਰ ਜੀ ਜੀ। ਉਹਨਾਂ ਨੇ ਯੇ ਮੁਝੇ ਚੀਜ਼ ਸਿਖਾਈ ਕਿ ਆਪਣੇ ਅੰਦਰ ਆਪਣੇ ਆਪ ਕੋ ਤਲਾਸ਼ ਕਰੋ, ਆਪਣੀ ਜਾਤ ਮੈਂ ਆਪਣੇ ਅੰਦਰ ਜਾ ਕੇ ਵਹਾਂ ਸੇ ਫਿਰ ਸਫ਼ਰ ਸ਼ੁਰੂ ਕੀਆ ਰਾਜ ਯੋਗਾ ਸਾ, ਔਰ ਵਹਾਂ ਸੇ ਫਿਰ ਵੈਸਟ ਮੇ ਗਿਆ। ਵੈਸਟ ਮੇ ਐਸੀ ਐਸੀ ਟੈਕਨੋਲੋਜੀ ਸਿੱਖੀ, NLP, ਹਿਪਨੋਸਿਸ, ZFT, ਰੇਕੀ। ਇਹ ਸਿੱਖਣੇ ਕੇ ਬਾਅਦ ਸਮਝ ਮੇ ਆਨੇ ਲਗਾ ਕਿ ਕਿਸ ਤਰ੍ਹਾਂ ਇਸ ਪਾਵਰ ਕੋ, ਇਸ ਤਾਕਤ ਕੋ, ਇਸ ਕੁਵਤ ਕੋ, ਇਸ ਸ਼ਕਤੀ ਕੋ ਆਪ ਬੇਦਾਰ ਕਰ ਸਕਤੇ, ਅਵੇਕਨ ਕਰ ਸਕਤੇ ਜੀ। ਉਸਕੇ ਬਾਅਦ ਸਿਖਾਉਣਾ ਸ਼ੁਰੂ ਕੀਆ, ਫਿਰ ਕੁਝ ਆਪਣੇ ਪ੍ਰੋਗਰਾਮ, ਇੱਕ ਮੇਰਾ ਬੜਾ ਮਸ਼ਹੂਰ ਸਿਗਨੇਚਰ ਪ੍ਰੋਗਰਾਮ ਹੈ ਦ ਫੋਰਥ ਡਾਇਮੈਂਸ਼ਨ ਕੇ ਨਾਮ ਸੇ, ਵੋ ਪੂਰੀ ਦੁਨੀਆ ਮੇ ਮੈਂ ਕੰਡਕਟ ਕਰਾਤਾ ਹੂੰ। ਵੋ 8 ਆਵਰਸ ਮੇ ਆਪਕੀ ਆਪਕੇ ਵਿਚਾਰ ਕੋ ਬਦਲ ਦੇਤਾ ਹੈ, ਵਿਚਾਰ। ਔਰ ਇਨਸਾਨ ਜੋ ਕੁਛ ਹੈ ਉਸਕੀ ਸੋਚ ਹੈ, ਦੇਖੇ ਨਾ। ਅਗਰ ਮੈਂ ਆਪਸੇ ਪੁੱਛੂ ਆਪ ਕੌਣ, ਤਾਂ ਆਪ ਆਪਣਾ ਨਾਮ ਬਤਾਏਂਗੇ ਨਾ, ਮਗਰ ਆਪ ਨਾਮ ਤੋ ਨਹੀਂ ਹੈ, ਨਾਮ ਤੋ ਕੱਲ ਚੇਂਜ ਹੋ ਸਕਤਾ ਹੈ। ਬਿਲਕੁਲ। ਤੋ ਆਪ ਕਹੇਂਗੇ ਜੀ ਮੈਂ ਸ਼ਰੀਰ ਹੂੰ, ਮੈਂ ਮਨੁਸ਼ ਹੂੰ, ਤੋ ਭਾਈ ਕਿਆ ਪਰੂਫ ਹੈ ਕਿ ਆਪ ਇਨਸਾਨ ਹੈ? ਕੋਈ ਪਰੂਫ ਨਹੀਂ, ਮਾਥੇ ਪੇ ਲਿਖਾ ਹੈ। ਆਪ ਕਹੇਂਗੇ ਜੀ ਮੈਂ ਸਿੱਖ ਹੂੰ, ਤੋ ਕਹਾਂ ਪਰੂਫ ਹੈ ਕਿ ਸਿੱਖ ਹੈ? ਆਪ ਨਹੀਂ ਹੈ ਨਾ, ਇਹ ਤੋ ਆਪਣੇ ਕੱਪੜੇ ਪਹਿਨੇ ਹੈ, ਮਗਰ ਪਰੂਫ ਕਿਆ ਹੈ? ਤੋ ਅਗਰ ਆਪ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਵੋ ਆਪ ਆਪਣੇ ਥੋਟ ਮੈਂ ਹੈ, ਸੋਚ ਮੈਂ ਜੀ। ਡਾਕਟਰ ਸਾਹਿਬ ਇੱਕ ਫੋਨ ਕਾਲ ਲੈ ਲੈ, ਉਸਕੇ ਬਾਅਦ ਬਾਤਚੀਤ। ਜ਼ਰੂਰ ਜ਼ਰੂਰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਸਵਾਲ ਹੈ ਜੀ ਤੁਹਾਡਾ? ਹਾਂਜੀ ਹਾਂਜੀ, ਅਸੀਂ ਅੱਜ ਜਿਹੜੀ ਚਰਚਾ ਕਰ ਰਹੇ ਹਾਂ ਕਿ ਮਾਨਸਿਕ ਤਣਾਓ ਆ ਜਿਹੜਾ, ਉਹਦੇ ਉੱਪਰ ਅਸੀਂ ਗੱਲਬਾਤ ਕਰ ਰਹੇ ਹਾਂ ਡਾਕਟਰ ਮੋਇਜ਼ ਹੁਸੈਨ ਸਟੂਡੀਓ ਦੇ ਵਿੱਚ। ਤੁਹਾਡਾ ਕੀ ਸਵਾਲ ਹੈ? ਸਾਡਾ ਸਵਾਲ ਤਾਂ ਮੈਂ ਪਤਾ ਨੀ ਵੀ ਇਹਦੇ ਨਾਲ ਸੰਬੰਧ ਹੋਊਗਾ ਕਿ ਨਹੀਂ। ਮੇਰਾ ਪੋਤਾ ਹੈ 10 ਸਾਲ ਦਾ ਜੀ, ਉਹ ਨਾ ਉਹਨੂੰ ਇੰਨਾ ਗੁੱਸਾ ਆਉਂਦਾ ਨਾ, ਇੰਨਾ ਗੁੱਸਾ ਆਉਂਦਾ, ਉਦੋਂ ਕੋਈ ਨੀ ਵੇਖਦਾ ਵੀ ਆਹ ਚੀਜ਼ ਕੀਮਤੀ ਹੈ, ਇਹਦਾ ਮੈਨੂੰ ਕੋਈ ਹੈਗਾ ਨੁਕਸਾਨ ਇੰਨਾ ਹੋਊਗਾ ਜਾਂ ਸਾਡੇ ਘਰਦਿਆਂ ਦਾ ਨੁਕਸਾਨ ਹੋਊਗਾ, ਨਾ ਉਹਨੂੰ ਵੱਡੇ ਦਾ ਕਿਸੇ ਦਾ ਹੈਗਾ ਵੀ ਮੇਰਾ ਕੋਈ ਦਾਦਾ ਦਾਦੀ ਜਾਂ ਮਾਂ ਪਿਓ, ਜਿਹਨੂੰ ਵੀ ਉਹਨੂੰ ਨਾ ਮਨ ਚਾਹੁੰਦੀ ਹੈ ਤੇ ਐ ਪੈ ਜਾਂਦਾ ਕਦਾੜ ਕੇ। ਤੇ ਕਿੰਨੀ ਉਮਰ ਦੱਸੀ ਹੈ ਤੁਸੀਂ ਬੱਚੇ ਦਾ? 10 ਸਾਲ 10 ਸਾਲ ਠੀਕ ਹੈ, ਤੁਸੀਂ ਆਫ ਦੀ ਈਅਰ ਸੁਣ ਲਓ ਜੀ ਡਾਕਟਰ ਸਾਹਿਬ ਤੋਂ ਇਸਦਾ ਆਨਸਰ। ਮੈਂ ਜਵਾਬ ਦੇਤਾ ਹੂੰ, ਫਿਰ ਆਪ ਥੋੜਾ ਸਾ ਪੰਜਾਬੀ ਮੇਂ ਕਰ ਦੇਣਾ ਤਾਂ ਕਿ ਇਸਕੋ ਸਮਝ ਮੇਂ ਆ ਜਾਏ ਖਾਤੂਨ ਕੋ।
کوئی نہ کوئی ریزن ہوتا ہے بچے کے غصے کا. بچہ سیکھتا کہاں سے؟ انوائرمنٹ میں سے. جی تو کوئی دادا دادی نانا نانی انکل کہیں سے بھی کسی کو ایسی پرسنالٹی فیملی میں ہے جو غصہ بہت کرتی ہے تو بچے نے غصہ کرنا سیکھا ہے. اب اس کا ٹیکنیک تو آسان سی ہے کہ بچہ جہاں سوئے اس کے پلنگ کے نیچے کوئی سامان نہ ہو, اس کے بستر خالی ہونا چاہیے نیچے, جو بیڈ ہو اس کے نیچے کچھ نہ ہونا چاہیے, جیسا ہم نا سامان رکھ دیتے ہیں بیڈ کے نیچے خالی ہو. دوسرا جہاں اس کا ماتھا ہو اس کے نیچے روز رات کو پانی کا پیالہ رکھ دے, بڑا سا تھال رکھ دے پانی بھر کے, صبح اس پانی کو آپ پھینک دے. 40 دن تک آپ کریں پانی تھال سر کے نیچے, یعنی ناٹ انڈر دا پلو بٹ بیڈ کے نیچے رکھ لیں, بیڈ کے نیچے رکھ لیں. اور دوسرا اس کا جو ہیڈ ہے ماتھا ہے وہ ساؤتھ کی طرف فیس کرے, لیگز نارتھ کی طرف فیس کرے, تو امید ہے اس کا غصہ ختم ہو جائے گا. جی ڈاکٹر صاحب دا کہنا یہ ہے کہ بھی جدو یہ بچہ اگر جد زیادہ غصہ کرتا ہے تا ایک تا جڑے بیڈ تے سوندا ہے اودے نیچے کوئی بھی چیز ایہو جی نہیں پئی ہونی چاہیے, جویں اپا کوئی سامان رکھ دنے ہاں بھی جگہ سیو کرن دے لئی, تسی صرف تے صرف پانی دا ایک جڑا ڈونگا جاں دوال بھر کے رکھنا ہے جی, اے 40 دن سرانے والے پاسے رکھنا جی تاکہ اونوں جڑے نا اودی ٹھنڈک یا اودے اثرات نہیں نہیں ملن, نیچے رکھنا ہے تھلے, سرانے والے تھلے رکھنا ہے تھلے پر سرانے والے پاسے, ہاں بٹ ٹھنڈک سے کوئی تعلق نہیں ہے, کوئی اور ریزن ہے اس کا. جی ایک ڈاکٹر صاحب میں نے یہ بھی سنا ہے کہ یہ جو پانی کی طاقت ہوتی ہے اس میں اس سے جو نیگیٹیوٹی سے پازیٹیوٹی کی طرف جانا ہے, جو اس کے بارے میں تھوڑا بتائیں. پانی پہ ڈاکٹر ایماٹو نے ایک جیپنیز ہے اس نے ایک ریسرچ کی ہے جو یوٹیوب پہ مل جائے گا آپ کو, میسج فرام دا واٹر. جی میسج فرام دا واٹر کے نام سے ڈی وی ڈی ہے, میسج فرام واٹر, میسج فرام دا واٹر. اس میں یہ کہتا ہے کہ ڈاکٹر صاحب ایک جی فون کال ہو لے لیے اس کے بعد آپ جاری بالکل. جی ست سری کال جی, جی جی کی سوال ہے جی تھوڈا؟ جلدی جلدی سوال دسو تا پھر اسی پروگرام اگے ودائیے. جی ہاں جی باقی تسی ایں کریو ساڈے ویاہ اک فون نہ کریو کرے جی جی. ہاں میرے ہسبینڈ نا شراب والی پیندے ہا� تے نہیں جی, پتہ نہیں کی گل وا, انہاں دا جنم نا منگل وار دا وا. ہاں جی چلو تسی آف دی ایئر سن لو جی. ہاں جی تے آف دی ایئر جی اک فون ہور کر لے جی. اچھا جی ست سری اکال جی. ست سری اکال جی. ست سری اکال جی. جی کی سوال ہے جی تہاڈا؟ میں ڈاکٹر صاحب دا جو پروگرام چل رہا جی جی میں انہاں نال گل کرنی چاہندا سی. جی جی بولو جی, وہ سن رہے نے. جی جی کہیے. میں پوچھا ہے کہ میں بھی اس جڑی چیز ہے نا اینو کافی مطلب سٹڈی کر کے سمجھ گیا, پر جڑا نا وہ کردیا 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 اس وقت میں بڑا ڈائریکشن لیس جہا فیل کردا, جڑا کی کارن ہو سکتا. جی جی بالکل اس دا جواب دین گے ڈاکٹر صاحب, تسی آف دی ایئر سن لو جی. بہت بہت مہربانی جی ڈاکٹر صاحب. پہلے تو ہم اس کے بارے میں ڈسکشن کریں کہ جو ان کا جو ہسبینڈ ہے کہ وہ بہت زیادہ جو, اچھا دیکھیں اگر شراب بہت زیادہ پیتا ہے تو الکوہولک تو نہیں ہے, شراب پینا اور الکوہولک ہونا فرق ہے. شراب کبھی کبھی پینا اٹس اوکے, یا زیادہ بھی پینا کبھی کبھی ونس ان اے وائل. جی مجھے ایسا لگ رہا ہے کہ زیادہ ہی الکوہولک ہو سکتا ہے. الکوہولک ہوتا ہے تو پھر دو چیزیں, ایک تو ڈبل اے کے نام سے ورلڈ وائڈ میں آرگنائزیشن ہے ڈبل اے, الکوہولک انونیمس نام ہے جی, اس سے رابطہ کرے, ہی مے نیڈ اسپیشلائز ٹریٹمنٹ, اس کو آپ باقاعدہ ایڈمٹ کرتے ہیں کچھ دنوں کے لیے, مطلب کاؤنسلنگ وغیرہ, کاؤنسلنگ اور ریہیبلیٹیشن ہوتی ہے. سیکنڈلی ایک کام کیا کریں کہ شراب کی بوتل کے نیچے یا اس کے آس پاس نمک ڈال دے تھوڑا سا, جیسے بوتل پڑی ہے جام پڑا ہے نا اس کا, جام کے اندر مت ڈالیں, جام کے آس پاس نمک ڈال دیا کریں. ان کی بیگم کو یہ کہیں آپ یہ کریں. جی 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 تو مجھے امید ہے کہ آہستہ آہستہ شراب کی رغبت ان میں کم ہو جائے گی. مگر الکوہولک بیسیکلی بیماری ایک طرح سے, یو نیڈ آپ کو پراپر ٹریٹمنٹ چاہیے نا, تو اس کے لیے پھر اور ان کو سمجھنا چاہیے کہ ایونچولی آپ کا لیور ختم ہو جائے گا, لیور آپ کا ڈیمیج ہو جائے گا, اور اللہ نہ کرے آئی مین گاڈ فوربڈ کینسر ہو سکتا ہے لیور. جی فیض صاحب دوسرا جو سوال تھا کہ جو دشا ہین ہوئے, جو ان کو ڈائریکشن نہیں ملی, ڈائریکشن لیس ہو گئے. اچھا ان کا شاید یہ کہنا کہ انہوں نے بہت کچھ پڑھا ہے یا بہت کوشش کی ہے. کئی دفعہ بغیر گرو کے نہیں ہوتا,
बिल्कुल गुरु चाहिए आपको, वरना आप डायरेक्शन आपका चला जाता है. सी इफ अगर एवरीथिंग वॉज रिटन इन अ बुक, अगर हर चीज कोई किताब में लिखी होती तो किसी रसूल या पैगंबर या नबी या गुरु की जरूरत ना होती. तो जो लिखा है वो अपनी जगह, मगर गाइड करने के लिए यू नीड अ गाइड, तो वो गुरु की जरूरत है. अगर वो इंटरेस्टेड है हमसे भी राब्ता करें, हम जो हो सकता है हम इंटरनेशनली वर्ल्ड वाइड लोगों को व्हाट्सएप पे जवाब देते हैं. जी जी जी. और मतलब जो कोई भी हो, रिगार्डलेस ऑफ एनी कंट्री, हम जवाब देते हैं. फिर हम हर थर्सडे हमारा एक घंटे का लेक्चर, जैसे आप मुझसे बातचीत कर रहे हैं ना लाइव, इस तरह लाइव हमारा फेसबुक पे एक लेक्चर होता है 7 PM पाकिस्तान स्टैंडर्ड टाइम. कोई भी सवाल हो ईमेल से पहले भेज दें और थर्सडे के अंदर सुन लें, लाइव आप जवाब ले लें. तो इनसे कहें मुझसे राबता करें, आई विल ट्राई टू हेल्प हिम. मुझे बड़ी खुशी होगी कि अगर मैं उनको सही पाथ पे रख सकूं और डायरेक्शन दे सकूं लाइफ में. जी दर्शकों, किसी किस्म का अगर तुहाडे मन च कोई सवाल है तो तुसीं सीधी गलबात कर सकते हो डॉक्टर मोइज़ हुसैन दे नाल. जिहड़ा नंबर है स्टूडियो का वह स्क्रीन दे नीचे जिहड़ा चल रहा है, तुसीं उस तो जिहड़ा नंबर देख के तुसीं कॉल कर सकते हो. मानसिक तनाव उपर जिहड़ी चर्चा हो रही है. जी फैज साहब, मैं तुहानू यह पुछना चाहना कि जी डॉक्टर साहब देखो, जिवें बहुत सारे होर देशों दे विच भी जांदे आ, हां जी, तुसी इत्थे रह के इन्हां दे जिहड़े दिशा निर्देश दे उपर किवें काम करदे हो? मतलब तुसी भी क्लासेस वगैरह लैंदे हो जां किसी नूं काउंसलिंग करदे? हाले तिकर प्रॉपर तरीके नाल ते काउंसलिंग ते गलबात ते मैं कीती है, सैशन ते मैं लैंदी हां जी, लेकिन कोई क्लिनिक वगैरह हाले शुरू नहीं कीता. पर जिन्हां लोकां नूं पता है उन्हां दी मदद हो रही है. एक साडा प्रोग्राम है जिहड़ा डॉक्टर साहब ने मैनूं सिखाया सी रेकी दा, और रेकी हील करदी है, हीलिंग पावर है. इत्थे मिसिसागा ब्रैमटन दे विच टोरंटो दे विच बहुत सारे ऐसे क्लिनिक है ने. टोरंटो दे विच इक राह क्लिनिक सी, उत्थे मैं सर्टिफाइड योगा टीचर भी हाँ, वह भी डॉक्टर साहब को सीखा, उत्थे सिखानी सा और रेकी देंदी सा उत्थे मैं. जिवें तुसीं दस्सिया कि पुलिस डिपार्टमेंट दे नाल भी तुहाडा जिहड़ा वाह पैंदा है, हाँ जी, ते होर भी ते उन्हां दे विच भी तुहाडा जिहड़ा जिहड़ा काउंसलिंग दा जिहड़ा नहीं, असीं उत्थे ते एज अ इंटरप्रेटर काम करने आ, पर उत्थे देख के बहुत पहले मैनूं एहसास नहीं सी होंदा कि मानसिक तनाव किन्ना किन्ना वध के इत्थे इस माशरे दे विच. और मैं देखिया कि क्रिमिनल कोर्ट्स दे विच या चिल्ड्रन एड सोसाइटी दे नाल जिसले तुसीं काम करदे हो तो तुहानूं पता लगदा है कि एक एक बंदे दा एक जी दा मानसिक तनाव पूरे घर नूं बर्बाद कर दिंदा है. जी सो मैं डॉक्टर साहब नाल एक गल पुछनी चाहना. डॉक्टर साहब, जिहड़ा आपां कहिंदे आ वी जिसे बोलते हैं कि शक, बेमतलब जो शक होता है, शक शुबा होता है, उसके बारे में थोड़ा बताएं कि ये कैसे आता है और कैसे दूर हो सकता है. शक का एक भाई या एक बहन है, उसको वहम कहते हैं. वहम इंटरनल होता है, शक एक्सटर्नल होता है. फॉर एग्जांपल, मुझे शक है कि ये आदमी किसी से बात कर रहा है. इस हद तक तो ठीक है, क्योंकि सर्वाइव जिंदा रहने के लिए थोड़ा सा शक जरूरी है. जी, अगर आपको शक ना हो तो आप गलती करेंगे, यू माइट फॉल इनटू डेंजर. तो शक थोड़ा बहुत जरूरी है. जैसे पुलिस को अगर शक ना हो तो क्रिमिनल को पकड़ नहीं सकती, ठीक है, बिल्कुल सही है. मगर ये शक जब प्रोपोर्शन से बाहर चला जाए, जब आपकी एवरीडे डे टू डे लाइफ में इश्यू शुरू हो जाए, वाइफ पे शक कर रहा है, शौहर पे शक करना, बच्चों पे शक करना, फ्रेंड्स पे शक करना, देन लाइफ बिकम्स वेरी डिफिकल्ट. जिंदगी बड़ी मुश्किल हो जाती है शक के ऊपर. शक से खतरनाक वहम है, बिकॉज वहम जो है वो एक मेंटल डिसऑर्डर हो जाता है, विच मीन्स के जो ब्रेन में आपका केमिकल है, ब्रेन में मोर देन 100 केमिकल्स होते हैं, उसका इम्बैलेंस हो जाता है. जी, तो शक से स्टार्ट होता है, वहम में कन्वर्ट होता है. अब शक का तो इलाज इजी है, वहम का इलाज मुश्किल है, इट्स डिफिकल्ट. वहम में ही होता है कि जैसे बार बार हाथ धोना, बार बार नहाना, ये वहम होता है कि मैं नापाक हूं, मैं गंदा हूं, बार बार हाथ धोना. तो शक क्या करता है, शक आपके रिलेशनशिप को खत्म कर देता है. लोग आप पे ट्रस्ट नहीं करेंगे क्योंकि आप उन पे शक करते हैं. अब शक वाले शख्स को चाहिए नंबर वन कि वो एक डायरी लिखे, डायरी से मुराद एक बुक लेके बैठे और डेली एक सेंटेंस लिखे कि आज मुझे किस पे शक हुआ, ये लिखे, उसकी हिट लिस्ट बनाए और उसके बाद दूसरे पेज पे, जैसे फॉर एग्जाम्पल अगर ये डायरी है, इस डायरी के इस तरह पेज है,
तो लेफ्ट वाले पेज पे लिखे नंबर वन कि आज मुझे डेट किस पे शक हुआ, और नंबर टू ये राइट साइड वाला जो पेज है उसमें लिखे उसका क्या फायदा हुआ क्या नुकसान हुआ, डेली लिखे 15 to 20 days डायरी जब लिखेगा उसके बाद उसको फर्स्ट डे जो उसने लिखा उसको पढ़ना शुरू करे, उम्मीद है कि अगर बीमारी नहीं है तो उसका शक जो है वो कम हो जाएगा। जी जी जी, बिकॉज खुद ब खुद रियलाइजेशन होगी। जी डॉक्टर साहब, जो स्ट्रेस होता है, स्ट्रेस के बारे में भी जो टेक्निक्स आपने जो बताई हैं कि स्ट्रेस को दूर किया जा सकता है, तो उसके बारे में भी थोड़ा हमें संक्षेप में बताएं कि जो स्ट्रेस एक ही चीज से होता है कि और भी चीजें हैं जहां और भी जो रीजन होते हैं जिससे बंदे के जो दिमाग में जो स्ट्रेस का कारण बनता है और छोटी छोटी बातों पे स्ट्रेस होते हैं। जिस्मानी स्ट्रेस होता है, ओवरवर्क किया जी, मेहनत की, उठाया आपने वजन उठाया, आप थक गए तो फिजिकल स्ट्रेस हुआ जी। फिर आपका कोई अजीज रिश्तेदार, किसी की मौत हो गई, कोई दुनिया से चला गया, कोई रिश्ता टूट गया, गर्लफ्रेंड ने छोड़ दिया या बॉयफ्रेंड ने छोड़ दिया, उसको इमोशनल स्ट्रेस कहते हैं जी। तीसरा होता है कॉग्निटिव या साइकोलॉजिकल स्ट्रेस, आपका जॉब चला गया, आपको जो कमीशन मिलना था या बोनस मिलना था वो नहीं मिला, ठीक है, या फिर आज वेदर बहुत सिवियर हो गया, इसको कहते हैं कॉग्निटिव या साइकोलॉजिकल स्ट्रेस जी। और फोर्थ स्ट्रेस इज स्पिरिचुअल स्ट्रेस जी। डॉक्टर साहब एक फोन कॉल ले, जरूर जरूर जी। सत श्रीकाल जी। हां जी सत श्रीकाल जी, की हाल बनूंगा जी? एदा जवाब तुहानू जेड़ा तुसी सवाल कीता सी कि तुहाडे हस्बैंड शराब पींदे ने बहुत ज्यादा। और जो कॉलर ने कॉल की उसके बारे में अब हम असी पंजाबी विच भी तुहानू दसांगे कि डॉक्टर साहब ने की ओहदा जवाब जिहड़ा जवाब दिता है। मिलदे एक छोटी जी ब्रेक तो बाद। अगर तुहाडे मन च कोई होर सवाल होए ता स्क्रीन दे जेड़े चलदे नंबर है तुसी उस ते डायल करके सीधा राबता तुसी डॉक्टर साहब नाल कर सकदे हां। मिलदे एक छोटी जी ब्रेक तो बाद। कनाडा दुनिया दा सब तों स्वागत करन वाला देश, इस तों